2015 ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਰੂਪਾਂ ਦੀਆਂ ਬੇਅਦਬੀਆਂ ਦਾ ਦੌਰ ਚੱਲਿਆ ਤਾਂ ਜੇ ਸ਼ਾਂਤਮਈ ਸਿੱਖਾਂ ਨੇ ਵਿਰੋਧ ਕੀਤਾ ਕੋਟਕਪੂਰੇ ਦੇ ਬੱਤੀਆਂ ਵਾਲੇ ਚੌਂਕ ਦੇ ਵਿੱਚ ਬਾਣੀ ਪੜ੍ਹੀ ਤਾਂ ਉਹਨਾਂ ਦੇ ਉੱਤੇ ਨਿਸ਼ਾਨੇ ਲਾਏ ਗਏ। ਵੱਡੇ ਬਾਦਲ ਤੋਂ ਪੁੱਛਗਿੱਛ ਕਰ ਰਹੇ ਹਾਂ, ਸੁਖਬੀਰ ਤੋਂ ਪੁੱਛਗਿੱਛ ਕਰ ਰਹੇ ਹਾਂ, 7 ਸਾਲ ਹੋ ਗਏ ਅਜੇ ਤੱਕ ਪੁੱਛਗਿੱਛ ਹੀ ਚੱਲੀ ਜਾਂਦੀ ਹੈ। जथेदार जी 7 साल हो गए, 9 बंदे फड़े गए ने, जेड़ा हैगा राम हरी जेड़ा गुरु ग्रंथ साहिब दी बेअदबी दे विच, नौए दे नौए डेरा प्रेमी ने, ते जेड़े बादल परिवार दी तुसी जेब चो निकले हो, अज तक 14 अक्तूबर 2022 तक, 14 अक्तूबर 2015 तो लैके 14 अक्तूबर 2022 तक सुखबीर बादल, हरसिमरत बादल, बिक्रमजीत मजीठिया ते बड़ा बादल, इन्हां चारां चो एक जाने दा भी बयान दिखा दो कि राम रहीम दे खिलाफ इन्होंने जीव खोली होवे। असल विच हुण अकाली दल नहीं रहा, यह डेरा प्रेमी बन गया, इन्हां ने सिर ते हथ रख के सारा कुछ कराया। इसे बादल नूं जिहड़ा हुण अजकल प्रकाश बादल इंछा बन चुकिया, इहनूं तुसीं फखरे कौम दित्ता जे बाकी तुहाडे अंदर कोई कण कंडा है, गुरु घर दे नां ते तुसीं प्रशादा छकदे हो, तुहाडे तन ते पाए कपड़े भी गुरु दी गोलक चो मिलदे पैसों च आउंदे आ, जे माड़ा मोटा साहिबजादियां दे डुल्ले होए खून दा तुहाडे अंदर कोई है किणका प्यार रुतबा, कोई अणख दा किणका है, तां कल नूं तलब करो इन्हां बुच्चड़ां नूं ते इन्हां नूं पंथ विचों छेको। बाकी जे तुहाडे अंदर कौम दा दर्द है ते नहीं पंथ दा मेणा लैके, बाकी पहलां चले गए गुरबचने वर्गे, पंथ दा मेणा लैके तुसीं चले जाणा। जिवें अज बादलां नूं लाणतां पैंदियां ने, आउण वाले टाइम च जो इतिहास पढ़िया जाएगा तो उदो तुहाडा भी जिक्र हरप्रीत सिंह जी उन्हां दोखियां जी आउणा कि तुसीं गुरु पंथ नूं छड्ड के बादलां दी बुक्कल विच बैठे रहे। असी टोरंटो की धरती ते खड़े हाँ, मेरे नाल इत्थे बहुत ही सन्मानित शख्सियतां, गुरद्वारा साहिब दी मैनेजमेंट, होर जुम्मेवार सज्जन, भैणा मामा वीर बजुर्ग नौजवान कुछ नाल ने। असी अज एक सुनेहा जिहड़ा वो इस धरती तो देन लगे हाँ कि जो सन 2015 दे विच धन गुरु ग्रंथ साहिब सच्चे पातशाह जी दे पावन सरूपां दीआं बेअदबीआं दा दौर चलिया, तां जे शांतमई सिखां ने विरोध कीता कोटकपूरे दे बत्तियां वाले चौंक दे विच बाणी पढ़ी तां उहनां दे उत्ते निशाने लाए गए, कहर ढाया गया, बैबल कलां आके जिहड़ा शहीद कीता गया भाई कृष्ण भगवान सिंह जी ते भाई गुरजीत सिंह सरावां नूं, तां 7 साल बीतण दे बावजूद भी सरकारां बदलियां पर जिहड़ा इंसाफ है, इंसाफ दी थां ते सिर्फ कमिशन जां इंसाफ टीमें ही मिलियां ने। सो अज असीं मौजूदा सरकार भगवंत मान एंड केजरीवाल नूं कहना चाहुंदे आ, क्योंकि केजरीवाल दे अधीन ही सारा कुछ चलदा, कि तुसीं इंसाफ दीआं बेअदबी दे मसले ते इंसाफ देण दीआं गल्लां करके सरकार बनाई है, ते जे बेईमानी करोगे तां जिहड़ा हशर है तुहाडा उह बादल के कैप्टन क्या वाला होगा। तुसी वेखो किस किस्म के खतरनाक हालात सी कि बाणी पढ़दिया ते कहर ढाउण तो बाद यह बादल क्या दी जिहड़ी पुलिस सीगी उन्होंने अपने बचा दे लई झूठियां स्कीमां बनाईया। बिक्रमजीत एस पी ने चरणजीत शर्मा एस एस पी दी जिपसी ते आप गोलियां मारियां तां जो ये दिखाया जा सके कि साडे उत्ते संगत ने हमला करता सीगा, तां असीं जवाबी जिहड़ी फायरिंग है वह की है। जदों के इस जिपसी का जिहड़ा ड्राइवर है गुरनाम सिंह वह आप एस आई टी कोल मन्निया है कि उस दिन कोई साडी जिपसी दे उत्ते फायरिंग नहीं सी होई। पंकज मोटर का मालिक है जिहड़ा पंकज बांसल, ते उहदा मैनेजर संदीप कुमार, ते उहदा एक निजी गनमैन चरणजीत सिंह, उन्होंने अदालत दे विच ये बयान दिते ने कि यह जिहड़ा एस एस पी दी जिपसी ते गोली चली है ये सुहेल सिंह ब्रांड दे हाउस दे विच फार्म हाउस दे विच चली है, झूठी कहानी बना रहे सीगे। साडा ये सवाल है बादल क्या नूं खास तौर पर उन्होंने मौके सब कुछ वापरिया सी कि जदों 1 जून नूं गुरु साहब का सरूप चोरी हो गया सी बुरजवार सिंह वाले तो,
ਤਾਂ ਤੁਸੀਂ ਕਿਸੇ ਵੀ ਡੇਰਾ ਪ੍ਰੇਮੀ ਦੀ ਕੋਈ ਤਫਤੀਸ਼ ਨਹੀਂ ਕੀਤੀ ਜਿਹੜਾ ਸਿੱਖਾਂ ਨੂੰ ਟਾਰਗੇਟ ਕਰਨ ਦਾ ਯਤਨ ਕੀਤਾ ਤੇ ਤੁਹਾਡੀ ਜਿਹੜੀ ਪੁਲਿਸ ਹੈ ਉਹ ਇਦਾਂ ਝੂਠੀਆਂ ਕਹਾਣੀਆਂ ਬਣਾਉਂਦੀ ਸੀਗੀ ਬੇਕਸੂਰਾਂ ਦੇ ਉੱਤੇ ਜਿਹੜਾ ਜ਼ੁਲਮ ਕੀਤਾ ਹਾਲਾਂਕਿ ਪ੍ਰਕਾਸ਼ ਸਿੰਘ ਬਾਦਲ ਦੀ ਇਹ ਪ੍ਰਾਣੀ ਜਿਹੜੀ ਹੈਗੀ ਹੈ ਨੀਅਤ ਹੈ ਬੜੇ ਲੰਮੇ ਸਮੇਂ ਤੋਂ ਸਾਡਾ ਖੂਨ ਪੀਂਦਾ ਜਦੋਂ 1970-71 ਚ ਪਹਿਲੀ ਵਾਰ ਬਣਿਆ ਉਦੋਂ ਤੋਂ ਝੂਠੇ ਪੁਲਿਸ ਮੁਕਾਬਲਿਆਂ ਦਾ ਮੁੱਢ ਵੱਜਿਆ 82 ਸਾਲਾ ਬਾਬਾ ਬੂਝਾ ਸਿੰਘ ਨੂੰ ਝੂਠੇ ਪੁਲਿਸ ਮੁਕਾਬਲੇ ਦੌਰਾਨ ਸ਼ਹੀਦ ਕੀਤਾ ਗਿਆ ਸੀਗਾ ਜਿਹੜਾ ਜਸਟਿਸ ਤਾਰਕੁੰਡੇ ਕਮਿਸ਼ਨ ਦੀ ਰਿਪੋਰਟ ਦੇ ਵਿੱਚ ਵੀ ਜ਼ਿਕਰ ਹੈ ਸੋ ਇਸ ਕਰਕੇ ਅੱਜ ਅਸੀਂ ਜਿੱਥੇ ਉਹਨਾਂ ਮਹਾਨ ਸ਼ਹੀਦਾਂ ਨੂੰ ਯਾਦ ਕਰ ਰਹੇ ਹਾਂ ਉੱਥੇ ਬਾਦਲਕਿਆਂ ਨੂੰ ਆਹ ਲਾਹਣਤ ਪੱਤਰ ਜਿਹੜਾ ਕੈਨੇਡਾ ਦੇ ਵਿੱਚ ਵੀ ਵੱਖ ਵੱਖ ਗੁਰਦੁਆਰਿਆਂ 'ਚ ਸੰਗਤਾਂ ਆਪ ਮੁਹਾਰੇ ਛੁਪਵਾ ਛੁਪਵਾ ਕੇ ਵੰਡ ਰਹੀਆਂ ਨੇ ਔਰ ਇਹਦੇ ਨਾਲ ਨਾਲ ਜਿਹੜਾ ਹੈਗਾ ਅੱਜ ਦੀ ਮੌਜੂਦਾ ਸਰਕਾਰ ਨੂੰ ਕਹਿੰਦੇ ਹਾਂ ਕਿ ਜਿਹੜੀਆਂ ਤੁਸੀਂ ਇਹ ਸਿਰਫ ਤੇ ਸਿਰਫ ਗੱਲਾਂ ਕਰ ਰਹੇ ਹੋ ਹੁਣ ਐਫਰਟ ਦਿਖਾ ਰਹੇ ਨੇ ਐਫਰਟ ਦਿਖਾਏ ਜਾ ਰਹੇ ਨੇ ਕਿ ਵੱਡੇ ਬਾਦਲ ਤੋਂ ਪੁੱਛਗਿੱਛ ਕਰ ਰਹੇ ਹਾਂ ਸੁਖਬੀਰ ਤੋਂ ਪੁੱਛਗਿੱਛ ਕਰ ਰਹੇ ਹਾਂ 7 ਸਾਲ ਹੋ ਗਏ ਅਜੇ ਤੱਕ ਪੁੱਛਗਿੱਛ ਹੀ ਚੱਲੀ ਜਾਂਦੀ ਹੈ ਇਹ ਬਹੁਤ ਹਿਰਦੇ ਵੇਦਕ ਗੱਲਾਂ ਨੇ ਸੋ ਇੱਥੇ ਕੈਨੇਡਾ ਦੇ ਵਿੱਚ ਬੜੀ ਜਾਗਰਤੀ ਹੈ ਗੁਰੂ ਮਹਾਰਾਜ ਦੀ ਕਿਰਪਾ ਆ ਸਾਰੀ ਸੰਗਤ ਸਟੇਜ ਤੋਂ ਇੱਥੇ ਪ੍ਰਧਾਨ ਸਾਹਿਬ ਖੜੇ ਹੈ ਕਿ ਗੁਰਦੁਆਰਿਆਂ ਦੇ ਵਿੱਚ ਦੀਵਾਨਾਂ ਦੇ ਵਿੱਚ ਵੀ ਇਹਦੇ ਡਿਟੇਲ ਦੇ ਉੱਤੇ ਵਿਚਾਰ ਚਰਚਾ ਹੁੰਦੀ ਹੈ ਵਿਦ ਪ੍ਰੂਫ ਸਾਰੀਆਂ ਗੱਲਾਂ ਦੱਸੀਆਂ ਜਾਂਦੀਆਂ ਨੇ ਸੋ ਮੈਂ ਵੀਰ ਹਰਜੀਤ ਸਿੰਘ ਢਪਾਲੀ ਨੂੰ ਕਹੂੰਗਾ ਕਿ ਦੋ ਸ਼ਬਦ ਉਹ ਵੀ ਜਿਹੜਾ ਸੰਗਤ ਦੇ ਨਾਲ ਸਾਂਝੇ ਕਰਨਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਡਿਟੇਲ ਵਿੱਚ ਤੁਹਾਨੂੰ ਵੀਰ ਮਾਝੀ ਹੋਣਾ ਨੇ ਦੱਸ ਹੀ ਦਿੱਤਾ ਮੈਂ ਤਾਂ ਅੱਜ ਜਥੇਦਾਰ ਹਰਪ੍ਰੀਤ ਸਿੰਘ ਹੋਣਾ ਦੇ ਇੱਕ ਬਿਆਨ ਆਇਆ ਕਿ ਕਹਿੰਦੇ ਵੀ ਰਾਮ ਰਹੀਮ ਨੂੰ ਪੈਰੋਲ ਮਿਲ ਗਈ ਆ ਸੋ ਮੈਂ ਜਥੇਦਾਰ ਹਰਪ੍ਰੀਤ ਸਿੰਘ ਹੋਣਾ ਨੂੰ ਅੱਜ ਇਸ ਲਾਂਤ ਦਿਹਾੜੇ ਤੇ ਪੁੱਛਣਾ ਚਾਹੁੰਦਾ ਕਿ ਜਥੇਦਾਰ ਜੀ 7 ਸਾਲ ਹੋ ਗਏ 9 ਬੰਦੇ ਫੜੇ ਗਏ ਨੇ ਜਿਹੜਾ ਹੈਗਾ ਰਾਮ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਵਿੱਚ 9 ਦੇ 9 ਡੇਰਾ ਪ੍ਰੇਮੀ ਨੇ ਤੇ ਜਿਹੜੇ ਬਾਦਲ ਪਰਿਵਾਰ ਦੀ ਤੁਸੀਂ ਜੇਬ ਚੋਂ ਨਿਕਲੇ ਹੋ ਅੱਜ ਤੱਕ 14 ਅਕਤੂਬਰ 2022 ਤੱਕ 14 ਅਕਤੂਬਰ 2015 ਤੋਂ ਲੈ ਕੇ 14 ਅਕਤੂਬਰ 2022 ਤੱਕ ਸੁਖਬੀਰ ਬਾਦਲ ਹਰਸਿਮਰਤ ਬਾਦਲ ਬਿਕਰਮਜੀਤ ਮਜੀਠੀਆ ਤੇ ਵੱਡਾ ਬਾਦਲ ਇਹਨਾਂ ਚਾਰਾਂ ਚੋਂ ਇੱਕ ਜਾਣੇ ਦਾ ਵੀ ਬਿਆਨ ਦਿਖਾ ਦਿਓ ਕਿ ਰਾਮ ਰਹੀਮ ਦੇ ਖਿਲਾਫ ਇਹਨਾਂ ਨੇ ਜੀਭ ਖੋਲੀ ਹੋਵੇ ਰਾਮ ਰਹੀਮ ਡੇਰੇ ਦਾ ਮਹਿੰਦਰਪਾਲ ਬਿੱਟੂ 164 ਦੇ ਬਿਆਨਾਂ ਦੇ ਵਿੱਚ ਕੋਰਟ ਵਿੱਚ ਕਹਿ ਕੇ ਗਿਆ ਕਿ ਅਸੀਂ ਜਿਹੜੀ ਇਹ ਸਾਰੀ ਬੇਅਦਬੀ ਆ ਰਾਮ ਰਹੀਮ ਦੇ ਕਹਿਣ ਤੇ ਕੀਤੀ ਆ ਬਾਦਲ ਸਰਕਾਰ ਵੱਲੋਂ ਬਣਾਈ ਗਈ SIT ਦਾ ਮੁਖੀ IG ਖੱਟੜਾ ਅਕਾਲ ਤਖ਼ਤ ਸਾਹਿਬ ਤੇ ਖੜ ਕੇ ਕਹਿੰਦਾ ਕਿ ਡੇਰਾ ਸਿਰਸਾ ਦੇ ਕਮਰਾ ਨੰਬਰ 104 ਦੇ ਵਿੱਚ ਇਹ ਸਾਰੀ ਪਲੈਨਿੰਗ ਹੋਈ ਆ ਕਿ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਪਾੜ ਕੇ ਕਿਵੇਂ ਰੂੜੀਆਂ ਦੇ ਸਿੱਟਣਾ ਗਲੀਆਂ ਦੇ ਵਿੱਚ ਖਿਲਾਰਨਾ ਸੋ ਉਸ ਡੇਰੇ ਪ੍ਰਤੀ ਅੱਜ ਵੀ ਬਾਦਲਾਂ ਦੇ ਮਨਾਂ 'ਚ ਪਿਆਰ ਆ ਕਹਿਣ ਦਾ ਭਾਵ ਕੀ ਆ ਕਿ ਅਸਲ ਵਿੱਚ ਹੁਣ ਅਕਾਲੀ ਦਲ ਨਹੀਂ ਰਿਹਾ ਇਹ ਡੇਰਾ ਪ੍ਰੇਮੀ ਬਣ ਗਿਆ ਇਹਨਾਂ ਨੇ ਸਿਰ ਤੇ ਹੱਥ ਰੱਖ ਕੇ ਸਾਰਾ ਕੁਝ ਕਰਾਇਆ ਸੋ ਆ ਫੋਕੀਆਂ ਇਦਾਂ ਬਿਆਨਬਾਜ਼ੀਆਂ ਕਰਕੇ ਲੋਕਾਂ ਨੂੰ ਗੁੰਮਰਾਹ ਨਾ ਕਰੋ ਹੁਣ ਲੋਕ ਸਮਝ ਚੁੱਕੇ ਆ ਜੇ ਹਕੀਕਤ ਕੁਝ ਕਰਨਾ ਚਾਹੁੰਦੇ ਆ ਤਾਂ ਇਹਨਾਂ ਬਾਦਲ ਟੱਬਰ ਨੂੰ ਅਕਾਲ ਤਖ਼ਤ ਤੇ ਕਿਉਂਕਿ ਅਕਾਲ ਤਖ਼ਤ ਤੇ ਖੜ ਕੇ ਤੁਸੀਂ ਪਾਪ ਕੀਤਾ ਰਾਮ ਰਹੀਮ ਨੂੰ ਬਿਨਾਂ ਮੰਗਿਆ ਮਾਫੀ ਦਿੱਤੀ ਜਿੱਥੋਂ ਬੇਅਦਬੀਆਂ ਦਾ ਮੁੱਢ ਵੱਜਿਆ ਤੇ ਤੁਸੀਂ ਇਸੇ ਬਾਦਲ ਨੂੰ ਜਿਹੜਾ ਹੁਣ ਅੱਜ ਕੱਲ੍ਹ ਪ੍ਰਕਾਸ਼ ਬਾਦਲ ਇੰਛਾ ਬਣ ਚੁੱਕਿਆ ਇਹਨੂੰ ਤੁਸੀਂ ਫਖਰੇ ਕੌਮ ਦਿੱਤਾ ਜੇ ਬਾਕੀ ਤੁਹਾਡੇ ਅੰਦਰ ਕੋਈ ਕਣ ਕੰਡਾ ਹੈ ਗੁਰੂ ਘਰ ਦੇ ਨਾਂ ਤੇ ਤੁਸੀਂ ਪ੍ਰਸ਼ਾਦਾ ਛਕਦੇ ਹੋ ਤੁਹਾਡੇ ਤਨ ਤੇ ਪਾਏ ਕੱਪੜੇ ਵੀ ਗੁਰੂ ਦੀ ਗੋਲਕ ਚੋਂ ਮਿਲਦੇ ਪੈਸਿਆਂ ਚ ਆਉਂਦੇ ਆ ਜੇ ਮਾੜਾ ਮੋਟਾ ਸਾਹਿਬਜ਼ਾਦਿਆਂ ਦੇ ਡੁੱਲੇ ਹੋਏ ਖੂਨ ਦਾ ਤੁਹਾਡੇ ਅੰਦਰ ਕੋਈ ਹੈ ਕਿਣਕਾ ਪਿਆਰ ਰੁਤਬਾ ਕੋਈ ਅਣਖ ਦਾ ਕਿਣਕਾ ਹੈ ਤਾਂ ਕੱਲ੍ਹ ਨੂੰ ਤਲਬ ਕਰੋ ਇਹਨਾਂ ਬੁੱਚੜਾਂ ਨੂੰ ਤੇ ਇਹਨਾਂ ਨੂੰ ਪੰਥ ਵਿੱਚੋਂ ਛੇਕੋ ਊਂ ਦਾ ਸਰਬੱਤ ਖਾਲਸਾ ਬੁਲਾ ਕੇ ਸੰਗਤ ਦੇ ਦਿਲਾਂ 'ਚ ਤਾਂ ਛੇਕੇ ਜਾ ਚੁੱਕਿਆ ਬਾਕੀ ਜੇ ਤੁਹਾਡੇ ਅੰਦਰ ਕੌਮ ਦਾ ਦਰਦ ਹੈ ਤੇ ਨਹੀਂ ਪੰਥ ਦਾ ਮਿਹਣਾ ਲੈ ਕੇ ਬਾਕੀ ਪਹਿਲਾਂ ਚਲੇ ਗਏ ਗੁਰਬਚਨੇ ਵਰਗੇ ਪੰਥ ਦਾ ਮਿਹਣਾ ਲੈ ਕੇ ਤੁਸੀਂ ਚਲੇ ਜਾਣਾ ਜਿਵੇਂ ਅੱਜ ਬਾਦਲਾਂ ਨੂੰ ਲਾਹਣਤਾ ਪੈਂਦੀਆਂ ਨੇ ਆਉਣ ਵਾਲੇ ਟਾਈਮ 'ਚ ਜਦੋਂ ਇਤਿਹਾਸ ਪੜ੍ਹਿਆ ਜਾਏਗਾ ਤੇ ਉਦੋਂ ਤੁਹਾਡਾ ਵੀ ਜ਼ਿਕਰ ਹਰਪ੍ਰੀਤ ਸਿੰਘ ਜੀ ਉਹਨਾਂ ਦੋਖੀਆਂ 'ਚ ਹੀ ਆਉਣਾ ਕਿ ਤੁਸੀਂ ਗੁਰੂ ਪੰਥ ਨੂੰ ਛੱਡ ਕੇ ਬਾਦਲਾਂ ਦੀ ਬੁੱਕਲ ਵਿੱਚ ਬੈਠੇ ਰਹੇ ਸੋ ਅੱਜ ਸਮੁੱਚੀ ਦੁਨੀਆ 'ਚ ਵੱਸਦਾ ਹਰ ਇੱਕ ਸਿੱਖ ਜਿਹੜਾ ਸਮਝਦਾ ਹੈ ਕਿ ਜਿੱਥੇ ਬਾਏ ਸਮੇਂ ਦੀਆਂ ਸਰਕਾਰਾਂ ਨੂੰ ਮੈਂ ਅਕਸਰ ਬੇਨਤੀ ਕਰਦਾ ਨਾ ਮੁਗਲਾਂ ਦਾ ਦੌਰ ਪੜ੍ਹ ਕੇ ਵੇਖ ਲਓ ਅੰਗਰੇਜ਼ਾਂ ਦਾ ਦੌਰ ਪੜ੍ਹ ਕੇ ਵੇਖ ਲਓ ਇੰਦਰਾ ਦਾ ਦੌਰ ਪੜ੍ਹ ਕੇ ਵੇਖ ਲਓ ਪ੍ਰਕਾਸ਼ ਹੋਇਆ ਗੁਰੂ ਗ੍ਰੰਥ ਦਾ ਸਰੂਪ ਅਫਗਾਨਿਸਤਾਨ ਦੇ ਵਿੱਚ ਇੰਨੇ ਅਟੈਕ ਹੁੰਦੇ ਸਿੱਖਾਂ ਦੀ ਗਿਣਤੀ ਬਹੁਤ ਘੱਟ ਆ ਉੱਥੇ ਵੀ ਕਦੇ ਪ੍ਰਕਾਸ਼ ਕੀਤਾ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਨਹੀਂ ਹੋਇਆ ਜਦੋਂ ਫਖਰੇ ਕੌਮ ਦੀ ਸਰਕਾਰ ਵਿੱਚ 1 ਜੂਨ 2015 ਨੂੰ ਜਵਾਹਰ ਸਿੰਘ ਵਾਲੇ ਚੋਂ ਚੋਰੀ ਹੋਇਆ ਇਹਨਾਂ ਸਵਾਲਾਂ ਦੇ ਜਵਾਬ ਮੂੰਹ ਅੱਡੀ ਖੜੇ ਆ ਤੇ ਨਾਲ ਹੀ ਉਹ ਲੋਕ ਕੰਨ ਖੋਲ ਕੇ ਸੁਣ ਲੈਣ ਜਿਹੜਾ ਨੂੰ ਇਹ ਭੁਲੇਖਾ ਕਿ ਸਾਡੀਆਂ ਸਰਕਾਰਾਂ ਬਣ ਗਈਆਂ
कैप्टन ने भी हाथ च गुटका फड़ के सहु खाधी सी कि इंसाफ देवांगा, इंसाफ नहीं दिता। तो लगातार हुकूमत करने वाला MLA की जिहड़ी है शीट भी नहीं सी बचा सकिया। तो इहो भुलेखा अज आम आदमी पार्टी नूं आ, अज उन्हां दा कुमर विजय प्रताप सिंह, मैं उन्होंने सल्यूट करदा। जदों भी असीं जिन्ने जोगे आ उन्हां दी चंगी गल नूं एप्रीशिएट करदे आ। अज भी उन्होंने बहबल कलां दे विच खड़ के गल कही आ कि मैं जिन्ने जोगा पंथ ना कौम ना खड़ा, पर सरकारां दी नीयत खोटी आ। अज फिर भावें संधवां साहब स्पीकर ने जिहड़े वह गोगलों तो मिट्टी झाड़ के गए ने, पर बार बार काठ की हांडी नहीं चढ़ती। यह गल पढ़िया विचार लैन कि दुनिया भर च वसदे इंसाफ पसंद लोगों का यह एकजुटता है। जिथे बादलों लाणता लोग पा रहे हैं, डेरा राम रहीम के दोखियों उन्हां दे खिलारे पए ने। गुरु महाराज के सियाने कहिंदे कि कानून की चक्की चलती बहुत हौली आ, गुरु दे पर पींदी बहुत बरीक आ, ते अखीर नूं सच निबड़ना। सो संगतां अंदर यह गल क्लीयर आ कि बादल अते बादलों की छतरी ते बैठण वाले लोग पंथ दोखी सी, पंथ दोखी हन। तो जिहड़े चाहुंदे आ कि गुरु दे चरणां विच थां मिले, वह जरूर इन्हां दोखियां दे खिलाफ आवाज़ बुलंद करन।